हेलो दोस्तों, डेयरी प्रॉब्लम सोल्यूशन चैनल में तुहाड़ा स्वागत है। दोस्तों आज दी जिहड़ी ये वीडियो है पिंड धूड़कोट तहसील जिला फरीदकोट दी है। इत्थे मेरे एक बाई जी कोल मोहरा नसल दी पहलन झोटी जो कि सून वाली है विकाऊ है। तो जे किसी मेरे किसान वीर नूं डेयरी फार्म वाले नूं झोटी पसंद होवे ते खरीदनी चाहुंदा होवे तां उह बाई जी हुणां नाल संपर्क कर सकदा। तो आपां सारी जानकारी बाई जी हुणां तों लवांगे कि किन्ने दिन रहिंदे सून च, दुद्ध दा की रिकॉर्ड है, की रेट है बाई जी दा। तो बाई जी हुणां आपां गल करदे हां। हाँ जी बाई जी, सत श्री अकाल। सत श्री अकाल बाई जी। तुसीं पहलां तां आपदा नाम दस्सो, तुहाडा नाम की है जी? मेरा नाम हाकम है। पिंड कहिड़ा जी? धूड़कोट। ठीक है। तो जिला कहिड़ा पैंदा? जिला फरीदकोट। ठीक है। तो तुहाडा मोबाइल नंबर भी बोल दो जी। 97790 92831। तो ये झोटी है जी। तो बाई जी हुणे आपां नूं तोर के दिखाउणगे झोटी। तो माड़ा खोलो, इत्थे खोलो झोटी नूं। झोटी जी मोहरा नसल की बहुत वधिया झोटी है। थण ते लेवा जिहड़ा बिल्कुल बहुत वधिया, थण इक्को जे सारे चंगा लाया झोटी का। तो दुध जिहड़ा तकरीबन 12-13 लीटर आइडिया जरूर देगी झोटी है। झोटी तो बाई जी तुसीं निगाह मार सकते हो। तो जिहड़े भी मेरे किसान वीर नूं डेयरी फार्म वाले झोटी की जरूरत होवे, पहलन झोटी आ ते पसंद होवे तां उहदी तसल्ली करके तुसीं खरीद सकते हो। लै आओ जी। ले आओ जी। मोहरा नसल दी वधिया झोटी है। आपां बाई जी होना सारी रेट दी ते दुध दी रिकॉर्ड दी गल करदे आ कि किन्ने पैसे मंगदे आ, की रेट आ ते दुध दा रिकॉर्ड की आ। तां जिहड़े भी मेरे किसान वीर नूं झोटी पसंद होवे तां तुसीं बाई जी होणा नाल संपर्क कर सकते हो। हां बाई जी, किन्ना टाइम रहिंदा सून च झोटी दा? 4 दिन रह गए। अच्छा, 4-5 दिन रहिंदे अनाज? 4-5 दिन। ठीक है ठीक है। तो की रेट मुल मंगदे दा? रेट मंगण दा बंदे जिन्ना मंगदे, जिन्ना सलाह मंग लईए, जिन्ने आपां लैणे आ उन्ने रेट मंगणा। ठीक है जी। 90,000 रुपया लैणा। ਠੀਕ ਹੈ, 90,000 ਰੁਪਏ ਲੈਣਾ। ਠੀਕ ਹੈ ਠੀਕ ਹੈ ਠੀਕ ਹੈ। ਐਵੇਂ ਮੰਗਣ ਨੂੰ ਤਾਂ ਭਾਜੀ ਤੂੰ ਮੈਂ 1.5 ਲੱਖ ਮੰਗਣਾ। ਠੀਕ ਹੈ ਹਣਾ ਵੀ ਜਿੰਨਾ ਹੁਣ ਆਪਾਂ ਨੂੰ ਪਤਾ ਹੀ ਐ। ਠੀਕ ਹੈ 90,000 ਰੁਪਏ ਲੈਣਾ। ਠੀਕ ਹੈ, 90,000 ਰੁਪਿਆ ਯਾਨੀ ਕਿ ਤੁਸੀਂ ਲੈਣਾ ਝੋਟੀ ਦਾ। ਤੇ ਫਰੀਦਕੋਟ ਤੋਂ ਕਿੰਨੀ ਦੂਰ ਹੈ ਤੁਹਾਡਾ ਪਿੰਡ ਧੂੜਕੋਟ? 15-16 ਕਿਲੋਮੀਟਰ। 15-16 ਕਿਲੋਮੀਟਰ ਵਾਲਾ? ਅੱਛਾ, ਤੇ ਤਲਮੰਡੀ ਰੋਡ ਤੋਂ ਆਉਨੇ ਆ ਇਹ ਮੁੱਦਗੀ ਤੋਂ, ਯਾਨੀ 6-7 ਕਿਲੋਮੀਟਰ ਵਾਟ ਦੂਰ ਹੈ। ਹਾਂ, ਤੇ ਕਲੇਰਾ ਤੋਂ ਬਸ ਇੰਨਾ ਕਲੇਰਾ ਤੋਂ ਬੰਦਾ 6-7 ਕਿਲੋਮੀਟਰ। ਠੀਕ ਹੈ। ਮਾਡਲਾ ਮੋੜ ਆਉਂਦਾ ਅੱਗੇ ਪੈਟਰੋਲ ਪੰਪ ਨਾਲ ਹੀ ਆ, ਬਸ ਇਧਰੋਂ ਸੱਜੇ ਮੁੜ ਜਾਣਾ। ਠੀਕ ਹੈ ਠੀਕ ਹੈ। ਤਾਂ ਕਿਸਾਨ ਵੀਰੋ, ਧੂੜਕੋਟ ਪਿੰਡ ਆ ਬਾਈ ਜੀ ਦਾ, ਪਹਿਲਾਂ ਝੋਟੀ ਆ, 4-5 ਦਿਨ ਸੂਨ 'ਚ ਰਹਿੰਦੇ ਤਕਰੀਬਨ ਇਹਦੇ। ਅਤੇ ਬਹੁਤ ਵਧੀਆ ਯਾਨੀ ਕਿ ਮੋਹਰਾ ਨਸਲ ਦੀ ਝੋਟੀ ਆ। ਚੱਡਾ ਤੁਸੀਂ ਦੇਖ ਲਿਆ, ਥਣ ਚਾਰੇ ਇੱਕੋ ਜਿਹੇ। ਅਤੇ 4-5 ਦਿਨ ਬਾਈ ਜੀ ਦੇ ਕਹਿਣ ਮੁਤਾਬਕ ਯਾਨੀ ਸੂਨ ਦੇ ਵਿੱਚ ਰਹਿੰਦੇ ਆ। ਅਤੇ ਜੇ ਮੇਰੇ ਕਿਸੇ ਕਿਸਾਨ ਵੀਰ ਨੂੰ ਘਰ ਵਿੱਚ ਰੱਖਣ ਵਾਸਤੇ ਪਹਿਲਾਂ ਝੋਟੀ ਬਹੁਤ ਵਧੀਆ ਚਾਹੀਦੇ ਹੋਵੇ ਤਾਂ ਤੁਸੀਂ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਸਕਦੇ। ਪਿੰਡ ਧੂੜਕੋਟਾ ਤਹਿਸੀਲ ਜ਼ਿਲ੍ਹਾ ਫਰੀਦਕੋਟ ਆ। ਅਤੇ 90,000 ਬਾਈ ਜੀ ਹੁਣਾਂ ਦੇ ਝੋਟੀ ਦਾ ਰੇਟ ਆ। ਅਤੇ ਬਾਈ ਜੀ, ਤੁਹਾਡੀ ਇੱਕ ਘਰ ਦੀ ਝੋਟੀ ਹੈ ਕਿ ਇਹ ਤੁਸੀਂ ਰਿਕਾਰਡ ਇਹਦਾ ਕੀ ਹੈ, ਕੋਈ ਦੁੱਧ ਦਾ ਰਿਕਾਰਡ ਪਤਾ? ਘਰ ਦੀ ਝੋਟੀ ਹੈ, ਖਰੀਦੀ ਹੋਈ ਹੈ? ਇਹ ਤਾਂ ਨਾ ਮੈਂ ਲਿਆਂਦੀ ਸੀ, ਮੇਰਾ ਮੱਝ ਦਾ ਕੱਟਾ ਮਰ ਗਿਆ, ਕੋਈ ਜੀ ਨਹੀਂ ਲਾਉਂਦੀ। ਠੀਕ ਹੈ ਠੀਕ। ਫਰੀਦਕੋਟ ਤੋਂ ਲਿਆਇਆ ਸੀ? ਅੱਛਾ, ਫਰੀਦਕੋਟ ਤੋਂ ਲੈ ਕੇ ਆਇਆ ਸੀ? ਠੀਕ ਹੈ ਠੀਕ। ਉਹਦੇ ਕੋਲ ਲਿਆਇਆ ਜੀ, ਉਹਦੇ ਕੋਲ ਤੇ ਮੈਂ ਡੇਰੀ ਵਾਲਾ ਸੀ ਉਹ। ਅੱਛਾ, ਡੇਰੀ ਫਾਰਮ ਚੋਂ ਲੈ ਕੇ ਆਇਆ? ਵਧੀਆ ਨਾਲ ਨਹੀਂ, ਮੰਡੀ ਚੋਂ। ਠੀਕ ਆ। ਉਹਦੇ ਉਹਦੇ ਕੋਲ ਝੋਟੀ ਵੀ ਸੀਗੀ। ਠੀਕ ਆ। ਉਹਦੀ ਉਹਨੇ ਉਹਦਾ ਵੇਚਤੀ ਤੇ ਇਹ ਮੈਂ ਲੈਣੀ। ਠੀਕ ਆ ਠੀਕ ਆ। ਹਾਂ, ਉਹ ਉਹਦੀ ਜਿਹੜੀ ਮਾਂ ਉਹ ਬਹੁਤ ਵੱਡੀ ਚਾਹ ਨਾਲ ਦੁੱਧ ਬਹੁਤ ਦਿੰਦੀ ਆ। ਠੀਕ, ਇਹਦੀ ਗੱਲ ਦਾ ਮੈਨੂੰ ਪਤਾ। ਠੀਕ ਆ ਠੀਕ ਆ ਠੀਕ। ਲੈ ਕੇ ਮੈਂ ਫਰੀਦਕੋਟ ਆਇਆ ਮੰਡੀ।
ਠੀਕ ਹੈ ਠੀਕ ਹੈ ਤੇ ਤੁਸੀਂ ਆਦਾ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦਿਓ ਜੇ ਕਿਸੇ ਸੰਪਰਕ ਕਰਨਾ ਹੈ ਤਾਂ ਤੁਹਾਡਾ 97 790 92 800 ਠੀਕ ਹੈ ਤਾਂ ਕਿਸਾਨ ਵੀਰੋ ਝੋਟੀ ਤੁਸੀਂ ਵੇਖ ਹੀ ਲਈ ਆ ਤੇ ਜੇ ਕਿਸੇ ਮੇਰੇ ਕਿਸਾਨ ਵੀਰ ਨੂੰ ਡੇਅਰੀ ਫਾਰਮ ਵਾਲੇ ਨੂੰ ਝੋਟੀ ਚਾਹੀਦੀ ਹੋਵੇ ਤਾਂ ਤੁਸੀਂ ਬਾਈ ਹਾਕਮ ਸਿੰਘ ਜੀ ਹੋਣਾ ਨਾਲ ਸੰਪਰਕ ਕਰ ਸਕਦੇ ਆ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਦੋਸਤੋ